ਅਸਲਾਮ ਵਾਲੇਕਮ ਜੀ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਠੀਕ ਠਾਕ ਹੋ? ਖੈਰੀਅਤ ਦੇ ਨਾਲ ਹੋ? ਜਿਸ ਤਰ੍ਹਾਂ ਕਿ ਸਾਰੇ ਦੋਸਤਾਂ ਨੂੰ ਪਤਾ ਹੈ ਕਿ ਅਸੀਂ ਅੱਜ ਨੌਸ਼ਹਿਰਾ ਵਿਰਕਾ ਔਰ ਜ਼ਿਲ੍ਹਾ ਸ਼ੇਖੂਪੁਰਾ ਦੇ ਏਰੀਏ ਦੇ ਵਿੱਚ ਅੱਜ ਵਿਜ਼ਿਟ ਚੱਲ ਰਿਹਾ ਸਾਡਾ, ਅਤੇ ਕਬੂਤਰ ਪਰਵਰੀ ਦੇ ਵਿੱਚ ਮੈਂ ਸਭ ਤੋਂ ਪਹਿਲੇ ਤਾਂ ਆਪਣੇ ਜਿੰਨੇ ਵੀ ਮੇਰੇ ਪਿਆਰ ਵਾਲੇ ਦੋਸਤ ਨੇ, ਦੇਖਣ ਵਾਲੇ ਨੇ, ਸਭ ਦਾ ਮੈਂ ਇੰਤਹਾਈ ਮਸ਼ਕੂਰ ਹਾਂ ਕਿ ਚੰਦ ਪਹਿਲੇ ਇੱਕ ਸਾਡੇ ਦੋਸਤ ਨੇ, ਉਹਨਾਂ ਨੇ ਚਾਰ ਮੀਡੀਆ ਐਂਕਰ ਦੀ ਪਿਕਚਰ ਲਗਾ ਕੇ, ਤਾਂ ਉਹਨਾਂ ਨੇ ਕਿਹਾ ਜੀ ਔਨਲਾਈਨ ਵੋਟਿੰਗ ਕਰੋ, ਅਤੇ ਮਾਸ਼ਾਅੱਲਾ ਕੁਛ 550 ਕਮੈਂਟ ਸੀ, ਅਤੇ ਅਲਹਮਦੁਲਿਲਾ 425 ਵੋਟ ਜਿਹੜਾ ਉਹ ਸਭ ਦੋਸਤਾਂ ਨੇ ਮੇਰੇ ਨਾਮ ਕੀਤਾ, ਔਰ ਮੈਂ ਸਾਰੇ ਦੋਸਤਾਂ ਦਾ ਇੰਤਹਾਈ ਮਸ਼ਕੂਰ ਹਾਂ ਕਿ ਇੰਨੀ ਇੱਜ਼ਤ ਸਾਰੇ ਦੋਸਤ ਮੈਨੂੰ ਦੇ ਰਹੇ ਨੇ, ਇੰਤਹਾਈ ਮਸ਼ਕੂਰ ਹਾਂ ਇਹਨਾਂ ਦੋਸਤਾਂ ਦਾ। ਅਤੇ ਦੂਸਰੇ ਲਫਜ਼ਾਂ ਦੇ ਵਿੱਚ ਕਿਹਾ ਜਾਏ ਕਿ ਮੈਂ ਮਤਲਬ ਮੇਰੇ ਕੋਲ ਅਲਫਾਜ਼ ਨਹੀਂ ਔਰ ਨਾ ਹੀ ਮੇਰੇ 'ਚ ਇੰਨੀ ਕੋਈ, ਇਹ ਸਭ ਦੋਸਤਾਂ ਦੀ ਮੁਹੱਬਤ ਔਰ ਪਿਆਰ ਹੈ ਜਿਹੜਾ ਕਾਮਯਾਬੀ ਦੀ ਇਸ ਮੰਜ਼ਿਲ 'ਤੇ ਲੈ ਕੇ ਜਾ ਰਿਹਾ। ਅਤੇ ਸਾਡੇ ਬੜੇ ਕਾਬਲ ਇਹਤਰਾਮ ਬੜੇ ਵੱਡੇ ਭਾਈ ਨੇ ਜਨਾਬ ਉਸਤਾਦ ਚੌਧਰੀ ਏਜਾਜ਼ ਸਾਹਿਬ, ਔਰ ਕਬੂਤਰ ਪਰਵਰੀ ਦੇ ਵੱਲ ਨਾਲ ਬੜੇ ਹੀ ਨਫੀਸ ਇਨਸਾਨ ਨੇ, ਬੜੇ ਖਾਨਦਾਨੀ ਬੰਦੇ ਨੇ, ਔਰ ਸ਼ੌਕ ਦੇ ਹਵਾਲੇ ਦੇ ਨਾਲ ਇੱਕ ਆਪਣਾ ਧੜਾ ਇੱਕ ਆਪਣੀ ਦਫ ਸਿਲੈਕਟ ਕਰਕੇ ਬੈਠੇ ਨੇ। ਮੀਆਂ ਨਜ਼ੀਰ ਪਾਰਟੀ ਦੇ ਨਾਲ ਉਹਨਾਂ ਦਾ ਤਲਕ ਹੈ, ਔਰ ਸਾਰੇ ਕਬੂਤਰ ਵੀ ਉਹਨਾਂ ਦੇ ਕੋਲ ਮੀਆਂ ਨਜ਼ੀਰ ਸਾਹਿਬ ਵਾਲੇ ਨੇ, ਔਰ ਬੜੇ ਹੀ ਅੱਛੇ ਕਬੂਤਰ ਨੇ, ਔਰ ਬੜੀ ਬੜੀ ਜਗ੍ਹਾ 'ਤੇ ਇਹਨਾਂ ਦੇ ਕਬੂਤਰਾਂ ਨੇ ਬੜੀ ਪਰਫਾਰਮੈਂਸ ਕੀਤੀ ਹੈ। ਅਤੇ ਸਭ ਦੋਸਤ ਜ਼ਰਾ ਦੇਖੋ ਔਰ ਦੱਸੋ ਕਿ ਰਿਜ਼ਲਟ ਠੀਕ ਹੈ, ਆਵਾਜ਼ ਠੀਕ ਹੈ, ਤਾਂ ਕਿ ਮੈਂ ਟ੍ਰਾਂਸਮਿਸ਼ਨ ਨੂੰ ਸ਼ੁਰੂ ਕਰਾਂ। ਇਨਸ਼ਾਅੱਲਾ ਤਾਲਾ ਅੱਜ ਤੁਹਾਨੂੰ ਉਹ ਕਬੂਤਰ ਦਿਖਾਵਾਂਗੇ ਜਿਨ੍ਹਾਂ ਦੇ ਬਾਰੇ ਮੈਂ ਵਾਰ ਵਾਰ ਕਹਾਂਗਾ, ਸਕਰੀਨਸ਼ਾਟ ਲਵੋ ਪਰਾਂ ਦਾ ਔਰ ਸਕਰੀਨਸ਼ਾਟ ਲਵੋ ਅੱਖਾਂ ਦਾ, ਕਿ ਇਹ ਉਹ ਕਬੂਤਰ ਨੇ ਜਿਹੜੇ ਕਿ ਇਸ ਘਰ ਦੇ ਮੀਆਂ ਨਜ਼ੀਰ ਫੈਮਿਲੀ ਦੇ ਉਹ ਕਬੂਤਰ ਨੇ ਜਿਹੜੇ ਪਿਓਰਟੀ ਦੇ ਵਿੱਚ ਔਰ ਪਰਫੈਕਸ਼ਨ ਦੇ ਵਿੱਚ ਆਪਣੀ ਮਿਸਾਲ ਆਪ ਨੇ, ਔਰ ਬੜੀ ਜਗ੍ਹਾ ਬਾਜ਼ੀਆਂ ਦੇ ਵਿੱਚ ਉੜੇ ਨੇ, ਔਰ ਮੈਂ ਆਪਣੇ ਸ਼ਹਿਰ ਦੀ ਮਿਸਾਲ ਦੇਵਾਂਗਾ, ਮੀਆਂ ਐਸਨ ਰਸ਼ੀਦਪੁਰੀ ਸਾਹਿਬ ਨੇ, ਰੁਸਤਮ ਵੀ ਨੇ ਫੈਸਲਾਬਾਦ ਦੇ, ਚੈਂਪੀਅਨ ਵੀ ਨੇ ਫੈਸਲਾਬਾਦ ਦੇ, ਉੱਥੇ ਵੀ ਇਹਨਾਂ ਦੇ ਘਰ ਦਾ ਇੱਕ ਪੱਠਾ ਬੱਚੇ ਤਾਂ ਕਿਹਾ ਸੀ, ਲੇਕਿਨ ਇਹ ਕਿ ਬਾਜ਼ੀਆਂ ਦੇ ਵਿੱਚ ਉਹ ਅੱਛੀ ਪਰਫਾਰਮੈਂਸ ਕਰਦਾ ਰਿਹਾ, ਸ਼ਾਮ ਨੂੰ 7:15 ਵਜੇ ਬਹਿੰਦਾ ਰਿਹਾ। ਅਤੇ 61 ਪੀਪਲਸ ਨੇ ਮੇਰੇ ਨਾਲ, ਦੋਸਤ ਨੇ ਮੇਰੇ ਭਾਈ ਨੇ ਸਾਰੇ ਮੇਰੇ ਨਾਲ ਲਾਈਵ, ਅਤੇ ਮੁਲਾਕਾਤ ਕਰਦੇ ਹਾਂ ਜੀ। ਹਾਂਜੀ ਬਾਈ, ਤੁਸੀਂ ਇੱਧਰ ਆਓ। ਜੀ ਅਸਲਾਮ ਵਾਲੇਕਮ ਚੌਧਰੀ ਸਾਹਿਬ। ਵਾਲੇਕਮ ਅਸਲਾਮ, ਕੀ ਹਾਲ ਜੀ? ਠੀਕ ਠਾਕ ਹੋ? ਖਰੀਅਤ? ਤੁਸੀਂ ਇੱਧਰ ਆ ਜਾਓ, ਥੋੜ੍ਹਾ ਪਿੱਛੇ ਨਾ ਹਨੇਰਾ ਆ ਰਿਹਾ ਇੱਥੇ। ਸਿਹਤਾਂ ਤਬੀਅਤਾਂ ਠੀਕ ਨੇ ਤੁਹਾਡੀਆਂ? ਜੀ ਸ਼ੁਕਰ ਅੱਲਾਹ ਦਾ। ਅੱਛਾ ਸਰ, ਸਭ ਤੋਂ ਪਹਿਲੇ ਤਾਂ ਇਹ ਦੱਸੋ ਕਿ ਕਬੂਤਰ ਪਰਵਰੀ ਦਾ ਤੁਹਾਡਾ ਸਟਾਰਟ ਕਿਸ ਤਰ੍ਹਾਂ ਹੋ ਗਿਆ ਔਰ ਕਿਸ ਤਰ੍ਹਾਂ ਤੁਹਾਨੂੰ ਇਹ ਸ਼ੌਕ ਪਿਆ ਕਬੂਤਰਾਂ ਦਾ? ਸ਼ੌਕ ਤੋਂ ਬਚਪਨ ਤੋਂ ਸੀ, ਪਹਿਲਾਂ ਸਿਆਲਕੋਟੀ ਕਬੂਤਰ ਰੱਖੇ ਸਨ। ਅੱਛਾ। ਮੈਂ 2000 'ਚ ਬਾਹਰ ਚਲਾ ਗਿਆ ਯੂਰਪ। ਅੱਛਾ ਜੀ। ਫਿਰ ਮੈਂ ਫਾਰਗ ਕਰ ਦਿੱਤੇ। ਜੀ ਸਰ, ਅਤੇ ਕਿਸ ਤਰ੍ਹਾਂ ਮਤਲਬ ਤੁਹਾਨੂੰ ਸ਼ੌਕ ਹੈ ਜਾਂ ਕਿਸ ਤਰ੍ਹਾਂ ਮਤਲਬ ਸਟਾਰਟਿੰਗ ਹੋਈ ਤੁਹਾਡੀ ਸ਼ੌਕ ਦੀ? ਸਟਾਰਟਿੰਗ ਮੀਆਂ ਸਾਹਿਬ ਨਾਲ ਮੇਰਾ ਕਾਫੀ 20 ਸਾਲ ਤੋਂ ਤਲਕ ਸੀ, ਅਤੇ ਮੈਂ 2013 'ਚ ਸਟਾਰਟ ਕੀਤੇ ਉਹਨਾਂ ਕੋਲ ਕਬੂਤਰ ਲਏ। ਅੱਛਾ। ਉਸ ਤੋਂ ਬਾਅਦ ਮੈਂ ਕਬੂਤਰ ਹੋਰ ਮੇਰੇ ਕੋਲ ਕੋਈ ਨਹੀਂ ਸਵਾਏ ਮੀਆਂ ਸਾਹਿਬ ਤੋਂ ਜੀ, ਇਹ ਹੀ ਪਸੰਦ ਨੇ, ਹੋਰ ਕੋਈ ਕਬੂਤਰ ਪਸੰਦ ਨਹੀਂ। ਅੱਛਾ। ਅਤੇ ਮਾਸ਼ਾਅੱਲਾ ਇਹਨਾਂ ਦਾ ਦੁਨੀਆਂ 'ਤੇ ਨਾਂ ਹੈ ਰਿਜ਼ਲਟ, ਕੋਈ ਸ਼ੱਕ ਨਹੀਂ। ਉਹਨਾਂ ਦੇ ਕਬੂਤਰ ਦਿੱਤੇ ਹੋਏ ਨੇ ਸਾਰੇ, ਮਾਸ਼ਾਅੱਲਾ, ਡੱਬ ਵਾਲੇ ਨੇ, ਟੈਡੀ ਨੇ, ਤਸਵੀਰ ਵਾਲੇ ਨੇ, ਘੁਮਾਗਰ, ਸਾਰੇ ਕਬੂਤਰ ਉਹਨਾਂ। ਅੱਛਾ, ਮਾਸ਼ਾਅੱਲਾ। ਅਤੇ ਮਾਸ਼ਾਅੱਲਾ ਬਹੁਤ ਅੱਛਾ ਰਿਜ਼ਲਟ, ਸਿਰਫ ਬਰੀਡਨ ਦਾ ਮੈਨੂੰ ਸ਼ੌਕ ਹੈ ਜੀ, ਇਸ ਤੋਂ ਇਲਾਵਾ ਅਤੇ ਉਡਾਉਣ ਦਾ ਸ਼ੌਕ ਨਹੀਂ ਹੈ। ਬਾਕੀ ਤਲਕ ਵਾਲੇ ਆਪਣੇ ਦੱਸਦੇ ਜਿੰਨੇ ਹਨ, ਆਪਣਾ ਲਾਹੌਰ, ਆਪਣਾ ਫੈਸਲਾਬਾਦ, ਸਭ ਨੂੰ ਮੈਂ ਬੱਚੇ ਭੇਜਦਾ। ਠੀਕ ਹੈ। ਕਿੱਥੇ ਕਿੱਥੇ ਸਰ ਬੱਚੇ ਤੁਸੀਂ ਭੇਜੇ ਔਰ ਪਰਫਾਰਮੈਂਸ ਮਤਲਬ ਜਿੱਤੇ ਔਰ ਬਾਜ਼ੀਆਂ 'ਚ ਆਏ? ਬਹੁਤਾਰ ਸ਼੍ਰੀ ਪਾਕਿਰ ਵਾਲੇ ਚੇਅਰਮੈਨ ਸਾਹਿਬ ਨੇ ਆਪਣੇ ਸਾਡੇ ਜੀ, ਉਹਨਾਂ ਨੂੰ ਭੇਜੇ ਆਪਣੇ ਸਾਡੇ ਅਸਲਮ ਭੱਟ ਸਾਹਿਬ ਨੇ ਜੀ, ਉੱਥੇ ਵੀ 3 ਸਾਲਾਂ ਭੇਜ ਦੇਣਾ, ਬੜਾ ਅੱਛਾ ਰਿਜ਼ਲਟ ਆਉਂਦਾ ਰਿਹਾ ਜੀ। ਆਪਣਾ ਫਿਰ ਮੀਆਂ ਸਾਹਿਬ ਲੈ ਕੇ ਗਏ ਸਾਨੂੰ, ਉੱਥੇ ਵੀ ਅੱਛਾ। ਮੁਲਤਾਨ ਭੇਜੇ ਸਾਨੂੰ ਕਾਸ਼ਿਫ ਹਮੀਦ ਨੇ, ਦੇਖ ਰਹੇ ਨੇ, ਸੁਣ ਰਹੇ ਨੇ ਤੁਹਾਨੂੰ, ਉਹਨਾਂ ਕੋਲ ਵੀ ਅੱਛਾ ਮਾਸ਼ਾਅੱਲਾ ਰਿਜ਼ਲਟ ਆਇਆ ਜੀ। ਆਪਣੀਆਂ ਸਿਰਫ ਜਿੰਨੀਆਂ ਛੱਤਾਂ ਨੇ ਮੀਆਂ ਸਾਹਿਬ ਦੇ ਜਾਣ ਪਾਰਟੀ ਤੋਂ, ਉਹਨਾਂ ਨੂੰ ਦਿੱਤੇ, ਉਹਨਾਂ ਨੂੰ ਦਿੱਤੇ। ਅੱਛਾ, ਮੀਆਂ ਸਾਹਿਬ ਦੀ ਕਿਹੜੀ ਐਸੀ ਤੁਹਾਨੂੰ ਚੀਜ਼ ਪਸੰਦ ਆਈ ਮੀਆਂ ਨਜ਼ੀਰ ਸਾਹਿਬ ਦੀ, ਕਿ ਤੁਸੀਂ ਕਿਹਾ ਯਾਰ ਬੜੇ ਬੜੇ ਬੰਦੇ ਦੇਖੇ ਨੇ, ਬੜੇ ਬੜੇ ਕਬੂਤਰ ਦੇਖੇ ਨੇ, ਕਿਹੜੀ ਸ਼ਾਇਦ ਦਿਲ ਨੂੰ ਲੱਗੀ ਤੁਹਾਡੇ? ਪਹਿਲੇ ਨੰਬਰ 'ਤੇ ਜੀ ਬਹੁਤ ਅੱਛੇ ਇਨਸਾਨ ਸਨ। ਅੱਛਾ ਜੀ। ਉਸ ਤੋਂ ਬਾਅਦ ਉਹਨਾਂ ਦੇ ਕਬੂਤਰ ਬਣਾਏ ਹੋਏ ਮੈਂ ਕਿਧਰੇ ਨਹੀਂ ਵੇਖੇ, ਉਹਨਾਂ ਦੀ ਫਿਟਨੈਸ, ਉਹਨਾਂ ਦੀ ਬਨਾਵਟ, ਬਾਕੀ ਅੱਛੇ ਕਬੂਤਰ ਨੇ ਸਭ ਉਸਤਾਦਾਂ ਦੇ ਕੋਲ ਜੀ, ਲਿਆਦਾ ਇਹਨਾਂ ਦੇ ਬਾਕੀ ਕਬੂਤਰ ਜਿਹੜੇ ਨੇ ਉਹ ਫਿਟਨੈਸ ਵਿੱਚ ਅਨਬਰੀਡ ਨੇ, ਇਹ ਵਾਹਦ ਕਬੂਤਰ ਇਹ ਨੇ, ਮੈਨੂੰ 20 ਸਾਲ ਤੋਂ ਅਗਨ ਦੇਖਦੇ ਆ, ਉਸੇ ਤਰ੍ਹਾਂ ਨੇ ਆਪਣੇ ਮਿਆਰ ਦੇ ਵਿੱਚ ਆਪ। ਮਾਸ਼ਾਅੱਲਾ, ਮਾਸ਼ਾਅੱਲਾ। ਅਤੇ ਆਪਣਾ ਕੋਈ ਐਸਾ ਕਬੂਤਰ ਦਿਖਾਓ ਜਿਹੜਾ ਡਾਇਰੈਕਟ ਤੁਸੀਂ ਮੀਆਂ ਸਾਹਿਬ ਤੋਂ ਲੈ ਕੇ ਆਏ ਹੋ, ਉਹ
ਤੇ ਉਹਨਾਂ ਨੇ ਕਿਹਾ ਹੋਵੇ ਕਿ ਇਹ ਬੜਾ ਮੇਰਾ ਪਿਆਰ ਵਾਲਾ ਕਬੂਤਰ, ਇਹਦੀ ਨਸਲ ਬਣਾਓ, ਜਾਂ ਐਸਾ ਕੋਈ ਕਬੂਤਰ ਜਿਹਦੀ ਹਿਸਟਰੀ ਮੀਆਂ ਨਜ਼ੀਰ ਸਾਹਿਬ ਦੇ ਨਾਲ ਜੁੜੀ ਹੋਵੇ, ਉਹ ਪਿਆ ਤੁਹਾਡੇ ਕੋਲ ਵੱਡਾ? ਪਿਆ ਜੀ ਬਿਲਕੁਲ ਨਾ, ਬਲਕਿ ਜਸਦਰ ਮੀਆਂ ਸਾਹਿਬ ਵਾਲਾ ਜਨਮ ਸੀ ਫੌਤ ਹੋਏ ਨਾ ਜੀ, ਦੋ ਦਿਨ ਪਹਿਲਾਂ ਮੈਂ ਲਾਹੌਰ ਸਾਹਿਬ ਨਾਲ ਮੈਨੂੰ ਫੋਨ ਕੀਤਾ, ਕਿੱਥੇ ਬੇਟਾ ਮੈਂ ਲਾਹੌਰ ਜੀ, ਫਿਰ ਮੈਂ ਗਿਆ, ਘੰਟਾ ਮੁਲਾਕਾਤ ਹੋਈ, ਫਿਰ ਉਹਨਾਂ ਮੈਨੂੰ ਦੋ ਕਬੂਤਰ ਆਪ ਖੁਦ ਦਿੱਤੇ ਨੇ, ਤੀਸਰੇ ਦਿਨ ਉਹਨਾਂ ਦੀ ਡੈਥ ਹੋ ਗਈ। ਓ ਅੱਛਾ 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 ਅੱਛਾ, ਹਾਂਜੀ ਮੈਂ ਕਬੂਤਰ ਹੈ ਮੇਰੇ ਕੋਲ ਟੋਟਲੀ ਉਹਨਾਂ ਵਾਲੇ ਕਬੂਤਰ ਨੇ ਜੀ, ਅਤੇ ਮਾਸ਼ਾ ਅੱਲਾ ਬਹੁਤ ਅੱਛਾ ਰਿਜ਼ਲਟ ਹੈ। ਅਤੇ ਕਰੀਏ ਫਿਰ ਸ਼ੌਕ ਦਿਖਾਓ ਇਨਸ਼ਾ ਅੱਲਾ, ਇੱਥੇ ਇੱਥੇ ਮੰਗਾ ਲਈਏ ਮੇਰਾ ਖਿਆਲ, ਇਹ ਨੇ ਜੀ ਮਾਸ਼ਾ ਅੱਲਾ ਜਹਾਂਗੀਰ ਭਾਈ ਔਰ ਭਾਈ ਇਜਾਜ਼ ਸਾਹਿਬ ਦੇ ਰਾਈਟ ਹੈਂਡ ਨੇ, ਕੀ ਹਾਲ ਹੈ ਜਹਾਂਗੀਰ ਭਾਈ ਜੀ? ਖੈਰੀਅਤ ਜਨਾਬ, ਠੀਕ, ਸਿਹਤਾਂ ਤਬੀਅਤਾਂ ਠੀਕ ਨੇ? ਠੀਕ ਠਾਕ। ਜਹਾਂਗੀਰ ਭਾਈ ਤੁਹਾਡਾ ਤਾਂ ਮਾਸ਼ਾ ਅੱਲਾ, ਤੁਸੀਂ ਸਰਕਾਰੀ ਅਫਸਰ ਹੋ ਅਤੇ ਇਸਦੇ ਬਾਵਜੂਦ ਵੀ ਸ਼ੌਕ ਨੂੰ ਮਤਲਬ ਟਾਈਮ ਦੇਣਾ ਹੁੰਦਾ, ਅਤੇ ਕੈਸੇ ਲੱਗਦੇ ਭਾਈ ਇਜਾਜ਼ ਦੇ ਕਬੂਤਰ ਤੁਹਾਨੂੰ? ਜੀ ਬਹੁਤ ਅੱਛੇ ਨੇ ਮਾਸ਼ਾ ਅੱਲਾ ਜੀ। ਅੱਛਾ, ਅੱਛੇ ਕਬੂਤਰ ਤਾਂ ਮੈਂ ਕਦੀ ਨਹੀਂ ਦੇ, ਕਿਉਂਕਿ ਮੇਰਾ ਇੱਥੇ ਲੱਗ ਸਿੰਧ ਨਾਲ ਹੀ ਜੀ, ਉੱਥੇ ਵੀ ਕਬੂਤਰ ਦੇਖੇ ਨੇ, ਲੇਕਿਨ ਜਦੋਂ ਇਹਨਾਂ ਕਬੂਤਰਾਂ ਨੂੰ ਦੇਖਿਆ ਹੈ, ਇਹਨਾਂ ਹੀ ਸਾਰਾ ਕੁਛ ਕਬੂਤਰਾਂ ਨੇ ਆਪ ਹੀ ਸਿਖਾਇਆ ਕਿ ਅਸੀਂ ਕੀ ਸ਼ਾਇ ਹੈ। ਬੜੀ ਉੜਦੇ ਵੀ ਦੇਖੇ ਨੇ ਜੀ, ਆਪ ਅਸਲਮਗੜ ਦੀ ਛੱਤ 'ਤੇ ਆਪ ਦੇਖੇ ਨੇ, ਚੇਅਰਮੈਨ ਸਾਹਿਬ ਦੀ ਛੱਤ 'ਤੇ ਦੇਖੇ ਨੇ ਜੀ, ਫੈਸਲਾਬਾਦ ਵੀ ਭੇਜੇ ਨੇ, ਮੁਲਤਾਨ, ਉੱਥੇ ਪਤਾ ਲੱਗਾ ਹੈ ਕਿਵੇਂ ਉੜਦੇ ਨੇ, ਸਾਰੇ ਸਾਰੀ ਦੁਨੀਆ ਨੇ ਦੇਖੇ ਨੇ, ਮਾਸ਼ਾ ਅੱਲਾ, ਕੋਈ ਸ਼ੱਕ ਹੀ ਨਹੀਂ ਇਹਨਾਂ ਵਿੱਚ। ਮਾਸ਼ਾ ਅੱਲਾ, 5 ਸਾਲ ਦੇ ਚੈਂਪੀਅਨ ਸਰ, ਕੀ ਕਹਿ ਰਹੇ ਸਰ? ਕਿਲੇ ਦੀਦਾਰ ਸਿੰਘ ਮੇਰਾ ਦੋਸਤ ਹੈ ਅਤੇ ਉਹਦੀ ਕੀ ਨਾਮ ਉਹਨਾਂ ਦਾ? ਲਓ ਸਰ, ਦੋਸਤਾਂ ਨੂੰ ਮੈਂ ਕਿਹਾ ਸੀ ਨਾ ਕਿ ਅੱਜ ਤੁਸੀਂ ਕਹਿਣਾ, ਮੈਂ ਤੁਹਾਨੂੰ ਬਾਰ ਬਾਰ ਕਹਿਣਾ ਲੈ ਲਓ ਸਕਰੀਨ ਸ਼ਾਟ ਅੱਖ ਦਾ, ਕਦੀ ਕਹਿਣਾ ਪਰ ਦਾ, ਕਦੀ ਕਿਸੇ ਸ਼ਾਇਦ ਦਾ। ਅੱਜ ਉਹ ਕਬੂਤਰ ਇਨਸ਼ਾਅੱਲਾ ਤਾਲਾ ਤੁਹਾਨੂੰ ਦਿਖਾਵਾਂਗੇ ਕਿ ਜਿਨ੍ਹਾਂ ਤੋਂ ਬਾਅਦ ਤੁਸੀਂ ਕਹੋਗੇ ਕਿ ਜ਼ੈਨ ਬਾਈ ਤੁਸੀਂ ਸ਼ੌਕ ਦਾ ਹੱਕ ਅਦਾ ਕਰਤਾ, ਜਾਂ ਬਾਹਰ ਬੈਠੇ ਜਿਹੜਾ ਨਾ ਸਾਡੀ ਸਾਰੀ ਦੀ ਸਾਰੀ ਥਕਾਵਟ ਹੀ ਲਾਤੀ। ਅਤੇ ਮੈਂ ਮਤਲਬ ਤੁਹਾਨੂੰ ਸਭ ਤੋਂ ਪਹਿਲੇ ਰੰਗ ਦਿਖਾਉਣਾ, ਇਹ ਬ੍ਰਾਂਡ ਆ, ਕਲਰ ਦੇਖੋ ਨਹੀਂ ਬਾਈ, ਜ਼ਰਾ ਮੈਨੂੰ ਵੀ ਦਿਖਾਉਣਾ ਰਿਜ਼ਲਟ, ਠੀਕ ਆ ਰਿਜ਼ਲਟ ਤੇ ਥੋੜਾ ਜਿਹਾ ਨਾ ਲਾਈਟ ਘੱਟ ਬਲੈਕ ਇੱਧਰ ਕਰ ਲੈਣੀ, ਇੱਧਰ ਦੇਖੋ, ਇੱਧਰ ਠੀਕ ਹੈ? ਹਾਂਜੀ ਇੱਧਰ ਠੀਕ ਹੈ, ਥੋੜ੍ਹਾ ਨੀਚੇ ਕਰ ਲਓ ਸਰ। ਇਹ ਬ੍ਰਾਂਡ ਜੇ ਮੀਆਂ ਨਜ਼ੀਰ ਬ੍ਰਾਂਡ, ਇਹ ਕਲਰ ਤੁਸੀਂ ਦੇਖ ਰਹੇ ਹੋ, ਇਹ ਦੇਖ ਰਹੇ ਹੋ ਕਲਰ, ਇਹ ਬਾਹਰ ਇਹ ਜਗ੍ਹਾ ਤੇ ਮੇਰਾ, ਇਹ ਦੇਖੋ ਇੱਥੇ ਤੁਸੀਂ ਦੇਖੋ ਬੰਦ ਨਜ਼ਰ ਆ ਰਹੇ ਤੁਹਾਨੂੰ ਸ਼ੋਲਡਰ ਦੇ, ਔਰ ਪਰ ਦੇਖ ਲਓ ਕਿ ਕਿਸੇ ਕਬੂਤਰ ਨੂੰ ਫੜ ਕੇ ਉਹਨਾਂ ਦੀਆਂ ਦੁੰਮਾਂ ਸੈੱਟ ਨਹੀਂ ਕਰਨੀਆਂ ਪੈ ਰਹੀਆਂ, ਕਿ ਇਹ ਕਰ ਦੇਖੋ, ਇਹ ਦੇਖ ਰਹੇ ਹੋ, ਇਹ ਦੇਖੋ ਹਾਲਾਂਕਿ ਹਿੱਲ ਵੀ ਰਿਹਾ, ਕਿਸੇ ਨੂੰ ਅੰਗੂਠੇ ਦੇ ਨਾਲ ਲਾ ਲਾ ਕੇ ਕਰਨ ਦੀ ਜ਼ਰੂਰਤ ਨਹੀਂ ਹੈ। ਔਰ ਕਬੂਤਰ ਨੇ ਮਾਸ਼ਾ ਅੱਲਾ, ਅਸੀਂ ਸ਼ੁਰੂ ਹੀ ਉਹਨਾਂ ਨੂੰ ਮਤਲਬ ਆਖਰੀ ਅਲਫਾਜ਼ ਤੋਂ ਕੀਤਾ ਸੀਗਾ ਕਿ ਉਹ ਕਬੂਤਰ ਜਿਹੜਾ ਉਹਨਾਂ ਨੇ ਤੁਹਾਨੂੰ ਕੋਈ ਐਸਾ ਦਿੱਤਾ ਹੋਵੇ ਜਿਹੜਾ ਉਹਨਾਂ ਨੇ ਕਿਹਾ ਹੋਵੇ ਕਿ ਇਹਦੀ ਨਸਲ ਬਣਾਉਣੀ ਹੈ, ਔਰ ਮਾਸ਼ਾ ਅੱਲਾ ਰਿਜ਼ਲਟ ਤੁਸੀਂ ਦੇਖ ਲਓ ਲਾਜਵਾਬ। ਹੁਣ ਕੋਈ ਜ਼ਰਾ ਦੱਸਦਾ ਦਿਖਾਓ, ਜ਼ੈਨ ਬਾਈ ਕਬੂਤਰਾਂ ਦਾ ਸ਼ੌਕ ਕਰਾਓ, ਜ਼ੈਨ ਬਾਈ ਕਬੂਤਰਾਂ ਦੇ ਪਰਾਂ ਦਾ ਸ਼ੌਕ ਕਰਾਓ, ਜ਼ੈਨ ਬਾਈ ਤੁਸੀਂ ਕਬੂਤਰਾਂ ਦਾ ਸ਼ੌਕ ਨਹੀਂ ਕਰਾ ਰਹੇ। ਗੱਲ ਇਹ ਯਾਰ ਕਿ ਕਬੂਤਰ ਅੱਛੇ ਮਿਲਣ ਅਤੇ ਫਿਰ ਉਹਨਾਂ ਦਾ ਤੁਹਾਨੂੰ ਸ਼ੌਕ ਕਰਾਈਏ, ਆਮ ਕਬੂਤਰਾਂ ਦਾ ਸ਼ੌਕ ਤਾਂ ਮਾਸ਼ਾ ਅੱਲਾ ਤੁਹਾਡਾ ਹੁੰਦਾ ਹੀ ਰਹਿੰਦਾ, ਲੇਕਿਨ ਕਿਉਂਕਿ ਕਾਰੀਗਰ ਕਬੂਤਰ ਕੋਈ ਕੰਪਲੀਟ ਕਬੂਤਰ ਕੋਈ ਬਲੱਡ ਲਾਈਨ ਵਾਈਜ਼ ਸਟਰੋਂਗ ਕਬੂਤਰ ਮੇਰੇ ਹੱਥ ਦੇ ਵਿੱਚ ਆਏ ਅਤੇ ਮੈਂ ਤੁਹਾਨੂੰ ਉਹਦਾ ਸ਼ੌਕ ਕਰਾਵਾਂ, ਹੈ ਨਹੀਂ? ਜ਼ਰਾ ਆਖਰੀ 3 ਪਾਰ ਦਿਖਾਉਣਾ ਇਹਦੇ, ਜੀ ਮਾਸ਼ਾ ਅੱਲਾ 95। ਚਲੋ ਲਓ ਜੀ ਮਾਸ਼ਾ ਅੱਲਾ ਕਬੂਤਰ ਦੇਖੋ, ਮੇਰਾ ਨਹੀਂ ਖਿਆਲ ਕਿ ਇਸ ਤੋਂ ਅੱਛਾ ਕੋਈ ਬਰੀਡਰ ਕਬੂਤਰ ਹੋ ਸਕਦਾ। ਚੋਈ ਸਾਹਿਬ ਨੇ ਸਮਝ ਲਓ ਕਿ ਵੀ ਪਹਿਲੇ ਹੀ ਬਾਲ ਦੇ ਉੱਤੇ ਆਉਂਦੇ ਹੀ ਛੱਕਾ ਮਾਰਤਾ, ਇਸ ਕਰਾਊਡ ਦੇ ਵਿੱਚ ਨਾ ਖੇਡਦੇ ਹਾਂ, ਪਹਿਲੇ ਬਾਲ ਦੇ ਉੱਤੇ ਹੀ ਛੱਕਾ ਮਾਰਤਾ, ਐਸਾ ਕਬੂਤਰ ਦਿਖਾ ਤਾ, ਮੇਲਾ ਹੀ ਲੁੱਟ ਲਿਆ, ਔਰ ਸਾਰੀ ਰਸਤੇ ਦੀ ਜਿਹੜੀ ਥੱਕਣ ਸੀ ਨਾ ਉਹ ਉਤਰ ਗਈ ਦੇਖ ਕੇ ਕਬੂਤਰ। ਮਾਸ਼ਾ ਅੱਲਾ ਮਾਸ਼ਾ ਅੱਲਾ ਮਾਸ਼ਾ ਅੱਲਾ, ਇਹ ਜ਼ਰਾ ਕਲੋਜ਼ ਕਰੋ, ਮੈਂ ਬਹਿ ਜਾਣਾ ਹੁਣ, ਤੁਸੀਂ ਖੜ੍ਹੇ ਹੋ। ਅੱਛਾ ਠੀਕ ਹੈ, ਬਿਹਤਰੀਨ ਰਿਜ਼ਲਟ ਓਕੇ ਆ ਰਿਹਾ। ਹਾਂਜੀ ਲਓ ਜੀ ਇਹ ਦੇਖੋ ਦੋਸਤੋ, ਇਹਨਾਂ ਦੀ ਅੱਖ ਦੀ ਬਨਾਵਟ ਦੇਖੋ, ਇਹ ਅਸਲ ਕਬੂਤਰਾਂ ਦੀ ਪਿਓਰ ਮੀਆਂ ਨਜ਼ੀਰ ਸਾਹਿਬ ਵਾਲੇ ਜਿਹੜੇ ਅਸਲ ਕਬੂਤਰ ਨੇ ਇਹ ਉਹਨਾਂ ਦੀ ਬਨਾਵਟ ਹੈ। ਔਰ ਸਭ ਤੋਂ ਮਜ਼ੇ ਦੀ ਗੱਲ ਇਹ ਕਿ ਤੁਸੀਂ ਫਿਰੋਜ਼ੀ ਰਿੰਗ ਦੇਖੋ, ਉਹ ਕਿੰਨਾ ਮਜ਼ਬੂਤ ਰਿੰਗ ਹੈ, ਔਰ ਜ਼ਰੇ ਦੇਖੋ ਕੈਸੇ ਨੇ, ਔਰ ਸਭ ਤੋਂ ਵੱਡੀ ਗੱਲ ਇਹ
कि इस कबूतर की जिहड़ी जमीन आ वो देखो किन्नी वाइट है और पलकां देखो कैसियां ने कमाल दियां जर्रे कैसे ने माशाल्लाह जी माशाल्लाह। एक कल्ला ही कबूतर ऐसा है कि नस्लां बना देने वाला कबूतर यकीन करो जी कि एक